ਹਾਂਜੀ ਨਮਸਕਾਰ ਸਤਿ ਸ਼੍ਰੀ ਅਕਾਲ ਵਾਲੇਕੁਮ ਸਲਾਮ ਹੋਰ ਮੁੰਡਿਓ ਕੀ ਹਾਲ ਚਾਲ ਆ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਵਾਂ ਜਿਹੜਾ ਹਰ ਵਾਰ ਕੰਮ ਕਰਦੇ ਨੇ ਉਹੀ ਕਰ ਲੈਣਾ ਹੋਰ ਫਿਰ ਮੁੰਡਿਓ ਕੀ ਹਾਲ ਚਾਲ ਵੈਸੇ ਹਾਲ ਚਾਲ ਆਪਾਂ ਪਹਿਲਾਂ ਪੁੱਛ ਲਿਆ ਲੇਕਿਨ ਆਪਾਂ ਦੁਬਾਰੇ ਪੁੱਛਣ 'ਚ ਕੋਈ ਹੱਦ ਨਹੀਂ ਅਤੇ ਇੱਧਰ ਠੰਡ ਬਹੁਤ ਹੋ ਰਹੀ ਆ ਕੋਟ ਚੜਿਆ ਨਹੀਂ ਮੈਂ ਕੋਟ ਖੁੱਲ੍ਹਾ ਰੱਖਦਾ ਹੁੰਦਾ ਅਤੇ ਠੰਡ ਦਾ ਕਾਰਨ ਪਤਾ ਕੀ ਆ ਇੱਕ ਮਿੰਟ ਤੁਸੀਂ ਵੈਸੇ ਪਿੱਛੇ ਨੋਟਿਸ ਕਰ ਲਿਆ ਹੋਊਗਾ ਬਹੁਤ ਬੜੇ ਸਿਆਲ 'ਚ ਬਾਰਿਸ਼ ਪੈ ਕੇ ਹਟੀ ਆ ਬਾਰਿਸ਼ ਅਤੇ ਮੀਂਹ ਪੈ ਚੁੱਕਿਆ ਇੱਧਰ ਆਪਣਾ ਦੇਖੋ ਕੁਛ ਇਹੋ ਜਿਹਾ ਵਿਊ ਆ ਪੂਰਾ ਗਿੱਲਾ ਕਾਫੀ ਗਿੱਲਾ ਹੋ ਗਿਆ ਦੇਖੋ ਮਤਲਬ ਪੂਰਾ ਯਾਰ ਇੰਨਾ ਥੰਮ ਨਹੀਂ ਰਿਹਾ ਜਿਹੜਾ ਸੁੱਕਾ ਹੋਵੇ ਪੂਰਾ ਫੁੱਲ ਦੇਖੋ ਗਿੱਲਾ ਸਾਨੂੰ ਆਏ ਸੀ ਵੀ ਕਣਕ ਕਰਮਾਵਾਂਗੇ ਯੂਰੀਆ ਸੱਟਾਂਗੇ ਮੌਕੇ 'ਤੇ ਪਰ ਇਹਦਾ ਰੱਬ ਨੇ ਜਿਹੜਾ ਰੱਬ ਦੇ ਵੀਰੇ ਸੋਚ ਲਿਆ ਕਿ ਕਰ ਸਕਦੇ ਹਾਂ ਆਪਾਂ ਤਾਂ ਇੱਧਰ ਮੀਂਹ ਨੇ ਪਹਿਲੀ ਕਣਕਾਂ ਰਮਾਤੀਆਂ ਅਤੇ ਸਾਨੂੰ ਆਏ ਸੀ ਯੂਰੀਆ ਲਿਆਉਣਾ ਇਹ ਦੋ ਤਿੰਨ ਦਿਨਾਂ 'ਚ ਤੱਕ ਅਤੇ ਇੱਧਰ ਮੈਂ ਇਕੱਲਾ ਫਿਰਦਾ ਅਤੇ ਇਕੱਲੇ ਨੂੰ ਕੋਈ ਵੱਡੀ ਗੱਲ ਨਹੀਂ ਪਿੱਛੇ ਘਰ ਉੱਧਰ ਉਹ ਸੀਗਾ ਅਤੇ ਬਸ ਇਹੀ ਦੱਸਣਾ ਚਾਹੁੰਦਾ ਸੀ ਕਿ ਰੱਬ ਨੇ ਵੀ ਰਮਾਤਾ ਵਾਹਣ ਅਤੇ ਹੁਣ ਆਪਾਂ ਕੁਛ ਨਹੀਂ ਕਰ ਸਕਦੇ ਅਤੇ ਇੱਧਰ ਟਾਈਮ ਵੀ ਹੁਣ ਸ਼ਾਮ ਕਾਫੀ ਤਕਰੀਬਨ 4:30 ਹੋਏ ਹੋਣਗੇ ਜਿਸ ਟਾਈਮ ਆਹ ਵੀਡੀਓ ਸ਼ੂਟ ਹੋ ਰਹੀ ਆ ਅਤੇ ਇੱਕ ਤੜਕੇ ਵੀਡੀਓ ਸ਼ੂਟ ਕੀਤੀ ਸੀ ਜਿਹ 'ਚ ਉੱਧਰ ਗਿਆ ਸੀ ਇੱਧਰ ਆ ਸਾਰੀ ਚੀਜ਼ ਦਿਖਾਈ ਸੀ ਮੈਂ ਇੱਥੋਂ ਲੈ ਕੇ ਅਤੇ ਇੱਧਰ ਆਪਾਂ ਕੋਠੀ 'ਚ ਆ ਗਏ ਅਤੇ ਦੂਜੇ ਕੈਮਰੇ ਨਾਲ ਤੁਹਾਨੂੰ ਮੈਂ ਗੌਰ ਨਾਲ ਦਿਖਾਉਂਗੀ ਕਿੰਨਾ ਕੁ ਮੀਂਹ ਪਿਆ ਵੈਸੇ ਅਤੇ ਇੱਧਰ ਆਪਣਾ ਕੋਠੀ 'ਚ ਇਹ ਯਾਰ ਮੇਰੀ ਬੈਸਟ ਆ ਜਦੋਂ ਦਾ ਮੈਂ ਯੂਟਿਊਬ ਸਟਾਰਟ ਕੀਤਾ ਹੈ ਨਾ ਜਦੋਂ ਦਾ ਯੂਟਿਊਬ ਜੇ ਵੀਡੀਓ ਤਿਆਰ ਕਰਨ ਲੱਗਿਆ ਪਹਿਲਾਂ ਮੈਨੂੰ ਇੰਨਾ ਪਤਾ ਨਹੀਂ ਸੀਗਾ ਪਰ ਜਦੋਂ ਦਾ ਤਿਆਰ ਕਰਨ ਲੱਗਿਆ ਪਹਿਲਾਂ ਸੀਗਾ ਵੀ ਘਰ ਮੈਂ ਵੀਡੀਓ ਤਿਆਰ ਨਹੀਂ ਸੀ ਕਰ ਸਕਦਾ ਕਿਉਂਕਿ ਮੈਂ ਮੇਰਾ ਗੇਮਿੰਗ ਚੈਨਲ ਆ ਅਤੇ ਉਹਦੇ ਜੇ ਪਬਜੀ ਦੀ ਜਦੋਂ ਰਿਕਾਰਡ ਕਰਦਾ ਅਤੇ ਉਦੋਂ ਬਾਅਦ ਮੈਂ ਬਾਅਦ 'ਚੋਂ ਬੋਲਦਾ ਹੁੰਦਾ ਮੌਕੇ 'ਤੇ ਨਹੀਂ ਬੋਲਦਾ ਬਾਅਦ 'ਚੋਂ ਬੋਲਦਾ ਹੁੰਦਾ ਕਿਉਂਕਿ ਮੋਬਾਈਲ 'ਚੋਂ ਰਿਕਾਰਡ ਕਰਦਾ ਅਤੇ ਘਰ ਤੁਹਾਨੂੰ ਪਤਾ ਹੀ ਹੋਣਾ ਸ਼ੋਰ ਕੱਪਾ ਹੁੰਦਾ ਰਹਿੰਦਾ ਤਾਂ ਕਰਕੇ ਘਰ ਫਿਰ ਠੀਕ ਨਹੀਂ ਜਾਣੀ ਆਉਂਦਾ ਵੀ ਬੋਲਣਾ ਸੈੱਟ ਜਾਣੀ ਆਉਂਦਾ ਕੰਮ ਅਤੇ ਫਿਰ ਇੱਥੇ ਆ ਕੇ ਮੈਂ ਰਿਕਾਰਡ ਕਰਦਾ ਹੁੰਦਾ ਅਤੇ ਰਿਕਾਰਡ ਕਰਕੇ ਫਿਰ ਅਪਲੋਡ ਕਰਦਾ ਹੁੰਦਾ ਇੱਥੇ ਆ ਕੇ ਅਤੇ ਵੀ ਆਪਣਾ ਪਿੱਛੇ ਕੋਠੀ ਪਾਈ ਵੀ ਇੱਧਰ ਖੇਤ ਵਾਲੇ ਤਾਂ ਉਹ ਘਰ ਆਪਣਾ ਇੱਧਰ ਆਪਣੀ ਕੋਠੀ ਇੱਥੇ ਪਾਈ ਵੀ ਇੱਧਰ ਮੋਟਰ ਇੱਕ ਅਤੇ ਆਹ ਕਣਕ ਵੀ ਆਪਣੀ ਨਿਕਲ ਗਈ ਪੂਰੀ ਵਧੀਆ ਅਤੇ ਇੱਥੇ ਆਪਣਾ ਮੰਜਾ ਡਾਇਆ ਹੋਇਆ ਇੱਕ ਅੰਦਰ ਤਾਂ ਅੱਜ ਜਦੋਂ ਮੀਂਹ ਆਇਆ ਸਭ ਤੋਂ ਪਹਿਲਾਂ ਮੈਂ ਇੱਥੇ ਮੈਂ ਮੰਜਾ ਨਾ ਭੇਜਿਆ ਯਾਰ ਉਹ ਮੰਜਾ ਜ਼ਰੂਰੀ ਆ ਕਾਫੀ ਇੱਧਰ ਉਹਦਾ ਕੋਠਾ ਇੱਕ ਮਿੰਟ ਮੈਂ ਦੂਜਾ ਕੈਮਰਾ ਕਰ ਲਾਂ ਕਹਿੰਦੀ ਅੰਦਰ ਕੋਈ ਫਾਇਦਾ ਨਹੀਂ ਇਹ ਕੈਮਰਾ ਕਰਨ ਦਾ ਹਨੇਰੀ ਹੋਊਗਾ ਅੰਦਰ ਕਿਹੜਾ ਕੋਈ ਬਲਮ ਹੈਗਾ ਬਲਮ ਲੱਗਿਆ ਹੋਇਆ ਬਟ ਉਹ ਨਹੀਂ ਚੱਲਦਾ ਜਦੋਂ ਮੋਟਰਾਂ ਦੀ ਲਾਈਟ ਆਉਂਦੀ ਆ ਹੁਣ ਦੂਜੀ ਲਾਈਟ ਤਾਂ ਇੱਥੇ ਆਉਂਦੀ ਨਹੀਂ ਉਹਦਾ ਘਰ ਹੀ ਆ ਅਤੇ ਚਲੋ ਫਿਰ ਮੈਂ ਦੂਜਾ ਕੈਮਰਾ ਕਰ ਦੇਣਾ ਕਣਕ ਬਾਰੇ ਦਿਖਾ ਦੂੰਗੀ ਕਿੰਨਾ ਕੁ ਮੀਂਹ ਪਿਆ ਕੋਠਾ ਸਭ ਤੋਂ ਪਹਿਲਾਂ ਆਪਾਂ ਇੱਥੋਂ ਇੰਟਰ ਹੁੰਦੇ ਹਾਂ ਵੈਸੇ ਹਜੇ ਜਗ੍ਹਾ ਪੂਰੀ ਪ੍ਰੋਪਰ ਬਣਾਈ ਨਹੀਂ ਹੈਗੀ ਅਤੇ ਇੱਥੋਂ ਬਸ ਇੱਦਾਂ ਹੀ ਕੁਝ ਸਿੰਪਲ ਜਿਹਾ ਇੱਧਰ ਗੰਦ ਮੰਦ ਪਿਆ ਤਾਂ ਇੱਧਰ ਉਹ ਬਹੁਤ ਉੱਚੀ ਹੋਈ ਤਾਂ ਜਮਾਂ ਉੱਚੀ ਫੁੱਲ ਚੜ੍ਹ ਦੇਣਾ ਹੁੰਦਾ ਇੱਧਰ ਇੱਕ ਪੌੜੀ ਪਈ ਹੈਗੀ ਅਤੇ ਇੱਧਰ ਆ ਇੰਨਾ ਕੁ ਵਿਹੜਾ ਅਤੇ ਮੀਂਹ ਇੱਧਰ ਯਾਰ ਪਤਾ ਕੀ ਚੱਕਰ ਆ ਇੰਨਾ ਕਾਰਨ ਅਸੀਂ ਸੁੰਭਰ ਨਹੀਂ ਸਕਦੇ ਇਹ ਇੱਥੇ ਰਹਿੰਦੇ ਨੇ ਕੀ ਕਰੀਏ ਹੁਣ ਜਵਾਬ ਨਹੀਂ ਦੇ ਸਕਦੇ ਇੱਧਰ ਆਪਣਾ ਬਾਜਰਾ ਜਿਹੜਾ ਗੁੱਡਿਆ ਪਿਆ ਹੁਣ ਬੀਜਣਾ ਕੁਛ ਨਾ ਕੁਛ ਅਤੇ ਇੱਧਰ ਆਪਣੀ ਹੈਗੀ ਖੇਲ ਬਰੋ ਬਹੁਤ ਠੰਡਾ ਪਾਣੀ ਆ ਬਹੁਤ ਜ਼ਿਆਦਾ ਬਰੂ ਆਹਾ ਬਹੁਤ ਜ਼ਿਆਦਾ ਠੰਡਾ ਪਾਣੀ ਆ ਅਤੇ ਹੁਣ ਚਾਰ ਮਹੀਨੇ ਕਮ ਸੇ ਕਮ ਜੋ ਹੁੰਦੀਆਂ ਕਣਕਾਂ ਤੋਂ ਵੀ ਪਹਿਲਾਂ ਦੀ ਹੈ ਮੋਟਰ ਬਸ ਆਹ ਬਾਜਰਾ ਰਮਾਇਆ ਸੀ ਯਾਰ 20-25 ਦਿਨ ਪਹਿਲਾਂ ਉਹ ਆਉਂਦੀ ਪਾਣੀ 'ਚ ਲੈਦਾ ਕਰਕੇ ਠੰਡਾ ਹੋਇਆ ਪਿਆ ਅਤੇ ਇੱਧਰ ਆਪਣਾ ਸਟਾਰਟਰ ਆ ਗਿਆ ਅਤੇ ਸਟਾਰਟਰ ਦਾ ਵੀ ਉੱਤੋਂ ਦਿਖਾਉਣਾ ਕੁਛ ਇਹੋ ਜਿਹਾ ਅਤੇ ਕੁਝ ਸਟਾਰਟਰ ਦਾ ਵਿਊ ਇਹੋ ਅਤੇ ਇੱਧਰ ਆਪਣੀਆਂ ਖੋਟੀ ਦੀਆਂ ਬਿਰਲਾਂ ਨੇ ਇੱਥੋਂ ਕੁਛ ਦਿਖਣਾ ਨਹੀਂ ਅਤੇ ਇੱਕ ਮਿੰਟ ਇੱਧਰ ਇਹੋ ਜਿਹਾ ਆਹ ਕੁਛ ਵਿਊ ਉਹਦਾ ਗਾ ਅਤੇ ਆਹ ਗੇਟ ਲੱਗਦਾ ਗਾ ਅਤੇ ਆਪਾਂ ਇਹਦਾ ਗੇਟ ਲਾਈ ਦਿੰਦੇ ਹਾਂ ਚੰਗੇ ਰਹਾਂਗੇ ਇਕੱਲਾ ਥਣਾ ਯਾਰ ਸੈੱਟ ਆ ਜਾਂਦਾ ਜੀ ਇੱਧਰੋਂ ਚੱਕੋ ਆਹ ਲੱਗ ਗਿਆ ਅਤੇ ਇਹ ਤਾਂ ਬਸ ਐਂ ਗੇਟ ਹੁੰਦਾ ਵੀ ਕਿਤੇ ਕੋਈ ਜਾਨਵਰ ਆ ਕੇ ਉੱਧਰੋਂ ਲਾਈਟ ਹੋਵੇ ਅਤੇ ਕੋਈ ਵਿੱਚ ਲੱਗ ਜਾਵੇ ਤਾਂ ਸਾਰੀਆਂ ਸਟਾਰਟਰ ਫੂਕ ਦੂਗਾ ਕੋਈ ਜੋੜ ਫੂਕ ਦੂ ਨਾਲੇ ਆਪ ਮਰ ਜੂ ਵਿਚਾਰਾ ਇੱਧਰ ਇੱਕ ਬੇਰੀ ਆ ਵੀਰੇ ਜਮ੍ਹਾਂ ਖੇਤ ਦੇ ਕੰਢੇ 'ਤੇ ਖੜੀ ਆ ਇੱਧਰ ਸਾਰੀਆਂ ਬੇਰੀਆਂ ਨੇ ਤੂੰ ਪਹਿਲਾਂ ਤੁਸੀਂ ਦਿਖਾ ਜੇ ਉਹ ਵੀਡੀਓ ਤੁਸੀਂ ਅੱਜ ਹੋਰ ਪਹਿਲਾਂ ਬਣਾਈ ਸੀ ਇੱਕ ਵੀਡੀਓ ਜੇ ਉਹ ਨਹੀਂ ਦੇਖੀ ਤਾਂ ਉਹ ਵੀ ਦੇਖ ਲਿਓ ਮੁੰਡੇ ਥੱਲੇ ਲਿੰਕ 'ਚ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ ਅਤੇ ਚਲੋ ਚੱਲਦੇ ਅੰਦਰ ਤੁਸੀਂ
ਡਰਾਵਣੀ ਫਿਲਮ ਵਾਂਗੂ ਬਾਹਰ ਖੁੱਲ੍ਹਦਾ ਫਿਰ ਦੇਖ ਸਕਦੇ ਹੋ ਅਤੇ ਬਸ ਇੱਕ ਮਿੰਟ ਮੈਂ ਬਾਹਰ ਹੋ ਗਈ ਚੱਜ ਨਾਲ ਬਸ ਇੱਧਰ ਇੱਧਰ ਥੋੜ੍ਹੀਆਂ ਕਹੀਆਂ ਇੱਕ ਕਹੀ ਪਈ ਆ ਅਤੇ ਉੱਧਰ ਇੱਕ ਤਜੀਆ ਪਿਆ ਅਤੇ ਉੱਧਰ ਉਹ ਸਰੋਂ ਪਿਆ ਉਹ 'ਚ ਇੱਧਰ ਇੱਕ ਖੁਰਪਾ ਪਿਆ ਇੱਧਰ ਬਸ ਇੱਕ ਪੂਰਾ ਵਧੀਆ ਗੁੱਲਾ ਡੁੱਲਾ ਮੰਜਾ ਪਿਆ ਜਿੱਥੇ ਬਹਿ ਕੇ ਅਤੇ ਆ ਜਗ੍ਹਾ ਧਰ ਕੇ ਮੈਂ ਫੋਨ ਨੂੰ ਬੋਲਦਾ ਉਹਨਾਂ ਰਿਕਾਰਡ ਕਰਦਾ ਨਾ ਪਬਜੀ ਦਾ ਅਤੇ ਇੱਥੇ ਆਪਾਂ ਵਧੀਆ ਗੁੱਲਾ ਡੁੱਲਾ ਬਹਿੰਦੇ ਹਾਂ ਇੱਥੇ ਇੱਦਾਂ ਅਤੇ ਕੁਝ ਬਾਹਰਲਾ ਮੌਸਮ ਇੱਦਾਂ ਦੇ ਆਪਾਂ ਬਾਹਰ ਲਾ ਦਈਏ ਅਤੇ ਮੀਂਹ ਕਾਫੀ ਪੈ ਚੁੱਕਿਆ ਯਾਰ ਇੱਧਰ ਦੇਖੋ ਤੁਸੀਂ ਪੂਰਾ ਫੁੱਲ ਮੀਂਹ ਪੈ ਚੁੱਕਿਆ ਵਾਹੀ ਵਾਹਵਾ ਵਧੀਆ ਗਿੱਲਾ ਹੋ ਗਿਆ ਦੇਖੋ ਤਾਂ ਕਾਫੀ ਥਾਂ ਗਿੱਲਾ ਹੋਇਆ ਪਿਆ ਪੂਰਾ ਯਾਰ ਵਾਹਣ ਗਿੱਲੇ ਕਰਤੇ ਬਸ ਜੇ ਆਪਾਂ ਰਮਾਉਂਦੇ ਤਾਂ ਵੱਧ ਰਮ ਜਾਂਦਾ ਬਸ ਰਮਨ ਨਾਲੋਂ ਘੱਟ ਬਸ ਗਿੱਲਾ ਕਾਫੀ ਹੋ ਗਿਆ ਵਧੀਆ ਹੁਣ ਪੈਰ ਪੂਰ ਵਧੀਆ ਲਿਬੜ ਚੱਕਰੇ ਕਿਤੇ ਗਾਰਾ ਵੀ ਹੋਇਆ ਪਿਆ ਜਿਵੇਂ ਆਹ ਥਾਂ ਇੱਥੇ ਸੁੱਕ ਹੀ ਪਿਆ ਜਮਾਂ ਇੱਥੇ ਸੁੱਕਾ ਤਾਂ ਕਰ ਹਾਂ ਟਾਲੀ ਆ ਵੀਰੇ ਬਹੁਤ ਉੱਚੀ ਟਾਲੀਆਂ ਨਾ ਕਰਕੇ ਇੱਥੇ ਜਮਾਂ ਹੀ ਸਾਰੇ ਜਮਾਂ ਹੀ ਸੁੱਕਾ ਪਿਆ ਅਤੇ ਇੱਥੇ ਆਹ ਥਾਂ ਵੀ ਸੁੱਕਾ ਹੀ ਆ ਇੱਥੋਂ ਲੈ ਕੇ ਫਿਰ ਗਿੱਲਾ ਹੋ ਜਾਂਦਾ ਦੇਖ ਆਹ ਇੰਨਾ ਥਾਂ ਇਹ ਦੋਹਾਂ ਫਿਰ ਗਿੱਲਾ ਗਾ ਇੱਧਰ ਵੀ ਛੱਟੀਆਂ ਪਈਆਂ ਨੇ ਅਤੇ ਇੱਧਰ ਆਪਣਾ ਰਾਤ ਵਾਲਾ ਕੰਮ ਹੈ ਨਹੀਂ ਗਾ ਡਰ ਜਿਹਾ ਲੱਗਦਾ ਗਾ ਇਕੱਲੇ ਨੂੰ ਇੱਧਰ ਇੱਧਰ ਲਈ ਕਣਕ ਵੀ ਆਹ ਖੂੰਜੇ ਘੱਟ ਹੋਏ ਨੇ ਯਾਰ ਪਤਾ ਨਹੀਂ ਕੀ ਚੱਕਰ ਹੈਗਾ ਅਤੇ ਇਹੋ ਜਿਹਾ ਕੁਛ ਵਿਊ ਆਉਂਦਾ ਇੱਥੋਂ ਉੱਚਾ ਚੱਕ ਕੇ ਵਿਖਾਉਣੇ ਮੁੰਡਿਓ ਹੁਣ ਤੁਸੀਂ ਵਿਊ ਵੀ ਦੇਖ ਲਿਆ ਉਹ ਦਰਵਾਜ਼ਾ ਖੜਾ ਗਾ ਅਤੇ ਜਿਹੜਾ ਬੀ ਖਾਤਾ ਰੱਖਿਆ ਹੋਇਆ ਆਪਾਂ ਅਤੇ ਇੱਧਰ ਆਪਣੀ ਆ ਜਿਹੜੀ ਖੱਬਲ ਜੇ ਕਰਕੇ ਵੀ ਸੈੱਟ ਪਈ ਆ ਖੱਬਲ ਲਿਬੜਾ ਹੋਇਆ ਬੂਟ ਲਿਬੜੀ ਜਾਂਦਾ ਇੱਧਰ ਨਰਮਾ ਸੀ ਆ ਵਾਂਚ ਤਾਂ ਕਰਕੇ ਘਾਰੇ ਘੂਰੇ ਪੈਂਦੇ ਸੀ ਅਤੇ ਖੜ ਜਾਓ ਫਿਰ ਮੈਂ ਦੂਜੇ ਪਾਸੇ ਵਾਲਾ ਕੈਮਰਾ ਕਰਦਾ ਫਿਰ ਆਪਾਂ ਕਰਦੇ ਹਾਂ ਗੱਲ ਅਤੇ ਆਪਾਂ ਇੱਧਰ ਵਾਪਸ ਆ ਗਏ ਅਤੇ ਪਿੱਛੇ ਦੇਖ ਸਕਦੇ ਹਾਂ ਆਪਾਂ ਇੱਧਰ ਕਣਕ ਬੀਜ ਦੀ ਗੇੜੇ ਲਾ ਰਹੇ ਹਾਂ ਅਤੇ ਇੱਕ ਸਾਨੂੰ ਮੇਨ ਚੀਜ਼ ਦਿਖਾਉਣ ਚੱਲੇ ਹਾਂ ਬਹੁਤ ਚੀਜ਼ ਜ਼ਰੂਰੀ ਦਿਖਾਉਣ ਚੱਲੇ ਹਾਂ ਵੈਸੇ ਤੁਸੀਂ ਹੱਸੋਗੇ ਵੀ ਹੱਸਣ ਵਾਲੀ ਗੱਲ ਨਹੀਂ ਵੈਸੇ ਸਾਡੇ ਨਾਲ ਬਹੁਤ ਭੈੜੀ ਹੋਈ ਆ ਉਹ ਅਤੇ ਦਿਖਾਉਣੇ ਸਾਨੂੰ ਮੈਂ ਉੱਤੋਂ ਨਹੀਂ ਉੱਤੋਂ ਦੀ ਉੱਥੋਂ ਦੀ ਉਹ ਐਂ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ ਕਾਫੀ ਇਸ ਕਰਕੇ ਮੈਂ ਸਿੱਧਾ ਉੱਥੋਂ ਖੰਭੇ ਕੋਲੋਂ ਸਿੱਧੀ ਕਣਕ ਬੀਜਦੀ ਵੀ ਆ ਗਿਆ ਸੈੱਟਾਂ ਨਾ ਕੰਮ ਮੈਂ ਇਹਨਾਂ ਦਾ ਟਾਈਮ ਬਚਾ ਲੈਣਾ ਕਿੱਥੋਂ ਇਹਨਾਂ ਦਾ ਗੇੜੇ ਗੁੜੇ ਲਵਾਵਾਂਗੇ ਅਤੇ ਕੱਢਦੇ ਹਾਂ ਆਪਾਂ ਦੂਜਾ ਕੈਮਰਾ ਅਤੇ ਇੱਧਰ ਆਪਾਂ ਪਹੁੰਚ ਕੇ ਪਈ 'ਤੇ ਪਈ 'ਤੇ ਨਹੀਂ ਇੱਧਰ ਆਪਣਾ ਸਮਾਨ ਸਮੂਨ ਪਿਆ ਅਤੇ ਦੂਜਾ ਕੈਮਰਾ ਲਾਉਂਦੇ ਹਾਂ ਆਪਾਂ ਮੁੜੇ ਅਤੇ ਇੱਧਰ ਉੱਧਰੋਂ ਉੱਥੋਂ ਖੰਭੇ ਕੋਲੋਂ ਮੈਂ ਇੱਥੇ ਆਇਆਂਗਾ ਅਤੇ ਇੱਧਰ ਆਪਣਾ ਸਮਾਨ ਇੱਧਰ ਵੀ ਆਪਣਾ ਥੱਲੇ ਵਾਲਾ ਬਹਾਨੇ 'ਚ ਕਣਕ ਵੀ ਅਤੇ ਇੱਧਰ ਆਪਣੇ ਘਰ ਆ ਗਏ ਅਤੇ ਇੱਥੋਂ ਆਹ ਪਹੀ ਆ ਗਈ ਐਂ ਜਾਂਦੀ ਆ ਉਹ ਜਾਂਦੀ ਆ ਸਿੱਧੀ ਉੱਧਰੋਂ ਐਂ ਮੁੜਦੀ ਆ ਅਤੇ ਜਿਹੜੀ ਚੀਜ਼ ਮੈਂ ਦਿਖਾਉਣੀ ਸੀ ਇੱਧਰ ਦੇਖੋ ਆਹ ਚੀਜ਼ ਦਿਖਾਉਣੀ ਸੀ ਮੈਂ ਆਹ ਦੇਖੋ ਪਿਆਰਾ ਪਿਆਰਾ ਬੂਟਾ ਕੋਕੀ ਲੱਗਦਾ ਮੁੰਡੇ ਉਹ ਦੇਖੋ ਵਿਊ ਦਿਖਾਉਣਾ ਸਾਨੂੰ ਸਲੋ ਲੈ ਕੇ ਤਾਂ ਲੈ ਕੇ ਇਕੱਲਾ ਮੁੰਡੇ ਬੂਟਾ ਨਾ ਦੇਖੋ ਤੁਸੀਂ ਬੂਟੇ ਤਾਂ ਲੱਗੀ ਹੋਰ ਚੀਜ਼ ਵੀ ਦੇਖੋ ਦੇਖੋ ਹੈ ਇੱਧਰ ਦੇਖੋ ਚਮਕ ਰਿਹਾ ਮੁੰਡੋ ਮੈਂ ਦੂਜੇ ਪਾਸੇ ਚਲੋ ਇੱਧਰ ਦੀ ਮੈਨੂੰ ਦਿਖਾਉਂਦੇ ਹਾਂ ਅਤੇ ਇੱਧਰ ਪਿਆਰਾ ਪਿਆਰਾ ਛੋਟਾ ਅਮਰੂਦ ਆ ਜੇ ਉੱਪੜੇ ਓਹੋ ਹੋ ਡਾਣੀ ਵੱਜੀ ਅਤੇ ਮੁੰਡੇ ਇੱਧਰ ਵੀ ਬਾਥੂ ਹੋ ਗਿਆ ਅਤੇ ਇੱਧਰ ਦੇਖੋ ਕੁਝ ਦੇਖੋ ਕਿੱਡਾ ਵੱਡੇ ਵੱਡੇ ਨੇ ਦੇਖੋ ਕਾਫੀ ਯਾਰ ਪਤਾ ਹੀ ਚੱਕਰ ਕੀ ਆ ਇੰਨੇ ਕੀ ਨੇ ਇੰਨੇ ਕੁ ਕਿਉਂ ਨੇ ਕਿਉਂਕਿ ਅੱਗ ਪਹਿਲਾਂ ਤਾਂ ਸਭ ਤੋਂ ਪਹਿਲਾਂ ਅੱਗ ਲਾਉਣ ਦੇ ਕਾਰਨ ਇੱਥੇ ਫੂਸ ਪਿਆ ਸੀਗਾ ਆਹ ਥਾਂ 'ਚ ਇਹ 'ਚ ਫੂਸ ਭਰ ਲਿਆ ਸੀ ਆਹ ਥਾਂ 'ਚ ਸਾਰੇ 'ਚ ਅਤੇ ਇੱਥੇ ਅੱਗ ਲਾ ਤੀ ਅਤੇ ਅੱਗ ਨਾਲ ਕਿੰਨੇ ਦਾ ਮੱਚ ਕੇ ਥੱਲੇ ਗਿਰ ਗਏ ਅਤੇ ਬਾਕੀ ਰਹਿੰਦੇ ਖੁੰਦੇ ਤੋੜ ਲਏ ਸੀ 10-15 ਦਾ ਕਮ ਸੇ ਕਮ ਤੋੜੇ ਗਏ ਅਤੇ ਆਹ ਬੂਟਾ ਰਹਿ ਗਿਆ ਬਸ ਇੰਨਾ ਕੁ ਪਾਸਾ ਰਹਿ ਗਿਆ ਦੇਖੋ ਕੁਝ ਆਹ ਸੀਨ ਇੱਥੋਂ ਦੇ ਤੋੜਨਾ ਤਾਂ ਕਾਹਨੂੰ ਆ ਇੱਕ ਇੱਧਰ ਰਹਿ ਗਿਆ ਅਤੇ ਇੱਕ ਇੱਧਰ ਆ ਦੇਖੋ ਸੈੱਟ ਆ ਕੰਮ ਗੋਡਾ ਇਹ 'ਚ ਯਾਰ ਕੁਛ ਨਹੀਂ ਪਾਇਆ ਬਸ ਲਵਾਇਆ ਸੀ ਕਰਾਂ ਸੰਤਰਿਆਂ ਦਾ ਕਹਿ ਆਏ ਸਾਲ ਗੁੱਟ ਲੱਗਦੇ ਆ ਜਮਾਂ ਕੋਕਾ ਐਤਕੀ ਅੱਗੇ ਛੋਟੇ ਹੁੰਦੇ ਸੀ ਲੇਕਿਨ ਐਤਕੀ ਥੋੜ੍ਹੇ ਥੋੜ੍ਹੇ ਵੱਡੇ ਨੇ ਵੱਡਾ ਸਾਈਜ਼ ਇਹਨਾਂ ਦਾ ਥੋੜ੍ਹਾ ਥੋੜ੍ਹਾ ਵੱਡਾ ਸਾਈਜ਼ ਆ
ਤੇ ਬਸ ਫਿਰ ਕਰਦੇ ਹਾਂ ਬਲੌਗ ਦਾ ਹਾਂਜੀ ਮੁੰਡੇ ਉੱਤੇ ਆਪਾਂ ਫਿਰ ਕਰਦੇ ਹਾਂ ਅੱਜ ਦੇ ਬਲੌਗ ਦਾ ਐਂਡ ਤੇ ਅੱਜ ਦਾ ਨਹੀਂ ਹੱਥ ਦਾ ਬਲੌਗ ਸੀ ਇਹ ਇੰਨਾ ਵੀ ਨਹੀਂ ਹੋਇਆ ਬਟ ਇਹ ਚਾਨਣ ਪਿਆ ਗਾ ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੇ ਕੋਈ ਪੁੱਛਣਾ ਹੋਵੇ ਯੂਟਿਊਬ ਬਾਰੇ ਕਮੈਂਟ ਕਰ ਦਿਓ ਤੇ ਗੇਮਿੰਗ ਚੈਨਲ 'ਤੇ ਲਿੰਕ ਥੱਲੇ ਆ ਵੀਰੇ ਜਾ ਕੇ ਜ਼ਰੂਰ ਦੇਖਿਓ ਜੇ ਵੀਡੀਓ ਚੰਗੀ ਲੱਗੀ ਤਾਂ ਫੋਲੋ ਵੀ ਕਰਿਓ ਸਬਸਕ੍ਰਾਈਬ ਵੀ ਕਰਿਓ ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।